प्रसाद सच हो। वाहे गुरु जी की फतेह। विघ्न विनाशन सो श्री वाहिगुरु जी की फतेह है। विघ्न विनाशन सोए तुर्क निकज चहत न जाना तो किस को बल चरत महाना। वाहे गुरु जी का खालसा वाहे गुरु जी की फतेह। धन धन सतगुरु श्री गुरु ग्रंथ साहिब जियां दी पवित्र पावन हजूरी अंदर सुभायमान हो रही गुरु की संगत आप संगतां ने सतगुरां दे दरबारे अंदर बैठ के सतगुरां दी इलाही अगमी बाणी दे कीर्तन दियां दातां सरवण कीतियां। इस वेले आपां गुरे इतिहास की कथा साहिब गुरु तेग बहादुर महाराज साहब जियां दे जीवन नूं सरवण कर रहे हाँ। कल दे दीवान विच बचन सरवण कीते के सतगुरु महाराज जी साहिब गुरु गोबिंद सिंह पातशाह लखनौर की धरती ते हन। सतगुरां दे मामा जी भाई कृपाल चंद उन्हां दा नाम है। उन्होंने ये बचन किया कह लगे गोबिंद राय जी गुरु तेग बहादुर पातशाह नूं दिल्ली जाण दी लोड़ नहीं सी। वो मालवे दे वे चले जाते जंगल विच जाके बैठ जाते ते औरंगजेब कदे उन्हां नूं गिरफ्तार नहीं सी कर सकता। धन गोबिंद राय साहब जी अपने मामा जी दे बचन सुन के कहन लगे मामा जी जंगल विच जाण दी ते दूर दी गल है। साडे पिता जी आनंदपुर साहब विच बैठे रहिंदे बराजे रहिंदे अते उन्हां नूं गिरफ्तारी देण दा उन्हां दा जे इरादा ना हुंदा ते दुनिया दी कोई ताकत उन्हां नूं गिरफ्तार नहीं कर सकदी। ये तो उन्होंने केवल एक बहाना बनाया अपनी शहीदी देण दा। ये बचन आपां कल दे दीवान विच सरवण किते अज जिवें पातशाह बख्शिश कर रहे ने आओ बड़ी भावना नाल सरवण करिए मिल के आखिए सतनाम श्री वाहिगुरु साहिब जी। साहिब गोबिंद राय जी अपने मामा जी नूं कह रहे कहन लगे जे महाराज नाना जाना चाहुंदे मुगलां दे बादशाह औरंगजेब दे कोल जे उह जाना ना चाहुंदे उन्हां दी इह मर्जी हुंदी भी असीं बादशाह दे कोल जाना नहीं ते कहन लगे फिर मामा जी दुनिया विच कोई एहो जी ताकत नहीं जिहदा जोर साहिब गुरु तेग बहादुर पातशाह दे उपर चल जांदा। भावें उह बादशाह औरंगजेब है ते भावें स्वर्गां दा राजा इंद्र है दुनिया दा केड़ा एहो जिहा शक्तिशाली बादशाह है जिहड़ा साहिब गुरु तेग बहादुर पातशाह दे उपर अपना जोर पा लैंदा। किसे दी वी ताकत इन्नी इन्ना जोर नहीं कि वह पातशाह जी नूं इस तरह गिरफ्तार कर सके। सो ये जिहड़ा आकी हो के रहना जंगल दे विच जाके ये जिहड़ा मालवा इलाका है ना मलोट का इलाका फरीदकोट का इलाका ये जिन्ना भी इधर नूं है बठिंडे का इलाका इस नूं मालवा ते जंगल देश आख्या जांदा। पानी की कमी होने कारण इत्थे जंगल बियाबान बड़ा संघना जंगल है। सो कहन लगे भी जिहड़ा तुसीं इह गल आखदे हो भी महाराज मालवे चले जांदे जंगल विच जाके बैठ जांदे ते साडे उत्थे सिख जिहड़े ने ओह उत्थे आबाद रहिंदे हन ते इस तरां दे होर कई कारज हन। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਉੱਥੇ ਬੜੇ ਆਨੰਦ ਦੇ ਸਮੇਤ ਰਹਿੰਦੇ ਤੇ ਸਤਿਗੁਰਾਂ ਨੇ ਆਪ ਸੁਣਿਆ ਵੀ ਕਸ਼ਮੀਰ ਦੇ ਪੰਡਿਤ ਚੱਲ ਕੇ ਆਏ ਹਨ ਤੇ ਸਤਿਗੁਰਾਂ ਨੇ ਆਪ ਉਹਨਾਂ ਦੀ ਤਕਲੀਫ਼ ਸੁਣੀ ਹੈ। ਜਦੋਂ ਮਹਾਰਾਜ ਆਨੰਦਪੁਰ ਸਾਹਿਬ ਦੀ ਧਰਤੀ 'ਤੇ ਸਨ ਕਸ਼ਮੀਰੀ ਪੰਡਿਤ ਚੱਲ ਕੇ ਆ ਗਏ। ਕਿਰਪਾ ਰਾਮ ਨਾਮ ਦਾ ਇੱਕ ਪੰਡਿਤ ਹੈ ਜਿਹੜਾ 1400 ਬ੍ਰਾਹਮਣਾਂ ਨੂੰ ਨਾਲ ਲੈ ਕੇ ਮਹਾਰਾਜ ਦੇ ਕੋਲ ਆਇਆ। ਸਤਿਗੁਰਾਂ ਨੇ ਉਹਨਾਂ ਦਾ ਦੁੱਖ ਸੁਣਿਆ
ਤੇ ਉਹਨਾਂ ਦਾ ਦੁੱਖ ਸੁਣ ਕੇ ਮਹਾਰਾਜ ਨੇ ਆਖਿਆ ਕਿ ਚਿੱਠੀ ਲਿਖੋ। ਚਿੱਠੀ ਵਿੱਚ ਲਿਖਿਆ ਜਾਵੇ ਕਿ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਮੁਸਲਮਾਨ ਹੋ ਜਾਣ ਤੇ ਅਸੀਂ ਮੁਸਲਮਾਨ ਹੋ ਜਾਵਾਂਗੇ। ਇਹ ਚਿੱਠੀ ਮਹਾਰਾਜ ਨੇ ਆਪ ਲਿਖਵਾਈ ਹੈ ਤੇ ਲਿਖ ਕੇ ਬਾਦਸ਼ਾਹ ਔਰੰਗਜ਼ੇਬ ਨੂੰ ਭੇਜੀ ਹੈ। ਆਪ ਮਹਾਰਾਜ ਜੀਆਂ ਨੇ ਇਹ ਚਿੱਠੀ ਲਿਖ ਕੇ ਔਰੰਗਜ਼ੇਬ ਦੇ ਕੋਲ ਭੇਜੀ ਹੈ ਤੇ ਸਤਿਗੁਰੂ ਪਾਤਸ਼ਾਹ ਨੇ ਚਿੱਠੀ ਵੀ ਆਪ ਭੇਜੀ ਹੈ, ਸੁਨੇਹਾ ਵੀ ਆਪ ਭੇਜਿਆ, ਦਿੱਲੀ ਚੱਲ ਕੇ ਵੀ ਆਪ ਗਏ, ਬਾਦਸ਼ਾਹ ਦੇ ਨਾਲ ਸਵਾਲ ਜਵਾਬ ਜਿਹੜੇ ਆਪ ਕੀਤੇ ਹਨ। ਉਦੋਂ ਤੋਂ ਇਹ ਜਿਹੜਾ ਔਰੰਗਜ਼ੇਬ ਬਾਦਸ਼ਾਹ ਨਾ ਚਿੱਠੀ ਪੜ੍ਹ ਕੇ ਕਸ਼ਮੀਰੀਆਂ ਨੇ ਜਾ ਕੇ ਆਖਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਇਕੱਲੇ ਮੁਸਲਮਾਨ ਬਣ ਜਾਣ, ਅਸੀਂ ਤਿਆਰ ਸਾਰੇ ਆਪਣੇ ਆਪ ਬਣ ਜਾਵਾਂਗੇ। ਬਾਦਸ਼ਾਹ ਨੇ ਚਿੱਠੀ ਪੜ੍ਹ ਕੇ ਸੋਚਿਆ ਬੜਾ ਸੌਖਾ ਕੰਮ ਹੈ। ਉਦੋਂ ਤੋਂ ਹੀ ਮਹਾਰਾਜ ਨੂੰ ਸੱਦਣ ਵਾਸਤੇ ਇਸ ਨੇ ਆਪਣੇ ਬੰਦੇ ਜਿਹੜੇ ਸਨ ਔਰੰਗਜ਼ੇਬ ਨੇ ਭੇਜਣੇ ਸ਼ੁਰੂ ਕੀਤੇ ਹਨ ਅਤੇ ਕਹਿਣ ਲੱਗੇ ਵੀ ਇਹ ਜਿਹੜਾ ਬਾਦਸ਼ਾਹ ਔਰੰਗਜ਼ੇਬ ਹੁਕਮ ਕਰਦਾ ਸ਼ਰ੍ਹਾ ਚਲਾਉਣ ਵਾਸਤੇ ਕਿ ਮੈਂ ਸਾਰਿਆਂ ਨੂੰ ਮੁਸਲਮਾਨ ਹੀ ਬਣਾਉਣਾ ਹੈ, ਸਾਰਿਆਂ ਨੂੰ ਮੁਸਲਮਾਨੀ ਧਰਮ ਦੇ ਵਿੱਚ ਇਸਲਾਮ ਦੇ ਵਿੱਚ ਲੈ ਕੇ ਆਉਣਾ ਹੈ, ਇਹ ਸ਼ਰ੍ਹਾ ਵਿੱਚ ਲਾਉਣ ਵਾਸਤੇ ਇਹ ਬਾਦਸ਼ਾਹ ਸਾਰਿਆਂ ਨੂੰ ਆਖਦਾ ਹੈ। ਇਸ ਨੇ ਪਹਿਲਾਂ ਅਹਿਦੀਏ ਜਿਹੜੇ ਸਾਨੂੰ ਮਹਾਰਾਜ ਨੂੰ ਲੈਣ ਵਾਸਤੇ ਭੇਜੇ, ਗੁਰਮੁਖੋ ਅਹਿਦੀਏ ਜਿਹੜੇ ਨੇ ਨਾ ਉਹ ਸਰਕਾਰੀ ਫਰਮਾਨ ਲੈ ਕੇ ਜਿਹੜੇ ਆਉਂਦੇ ਉਹਨਾਂ ਨੂੰ ਅਹਿਦੀਏ ਕਿਹਾ ਜਾਂਦਾ। ਉਹਨਾਂ ਸਮਿਆਂ ਦੇ ਵਿੱਚ ਬਾਦਸ਼ਾਹ ਦੇ ਜਿਹੜੇ ਅਹਿਦੀਏ ਸਨ ਸਰਕਾਰੀ ਫਰਮਾਨ ਲੈ ਕੇ ਆਉਣ ਵਾਲੇ ਪਲੰਘੇ ਦੇ ਉੱਪਰ ਉਹ ਬੈਠ ਜਾਂਦੇ ਅਤੇ ਪਲੰਘੇ ਨੂੰ ਪਿੰਡਾਂ ਦੇ ਲੋਕ ਚੁੱਕਦੇ, ਜਿਹੜੇ ਪਿੰਡਾਂ ਵਿੱਚ ਨੰਬਰਦਾਰ ਸਨ ਜਾਂ ਪਿੰਡ ਦੇ ਜਿਹੜੇ ਮੋਹਤਬਾਰ ਚੌਧਰੀ ਸਨ ਉਹ ਪਲੰਘੇ ਨੂੰ ਆਪਣੇ ਮੋਢਿਆਂ ਤੋਂ ਚਾਰ ਬੰਦੇ ਮੋਢਿਆਂ 'ਤੇ ਚੁੱਕਦੇ ਅਤੇ ਪਲੰਘੇ ਦੇ ਉੱਪਰ ਜਿਹੜਾ ਉਹ ਸਰਕਾਰੀ ਫਰਮਾਨ ਲੈ ਕੇ ਆ ਰਿਹਾ ਨਾ, ਵਰੰਟ ਲੈ ਕੇ ਆ ਰਿਹਾ, ਉਹ ਪਲੰਘੇ ਦੇ ਉੱਪਰ ਚੜ੍ਹ ਕੇ ਬੈਠਾ ਹੁੰਦਾ। ਇੱਕ ਪਿੰਡ ਵਿੱਚੋਂ ਉਹਦੀ ਸਵਾਰੀ ਦੂਜੇ ਪਿੰਡ ਵਿੱਚ ਪਹੁੰਚਦੀ, ਫਿਰ ਦੂਜੇ ਪਿੰਡ ਵਾਲੇ ਚੁੱਕ ਲੈਂਦੇ, ਤੀਜੇ ਪਿੰਡ ਵਿੱਚ ਛੱਡ ਆਉਂਦੇ। ਇਸ ਤਰ੍ਹਾਂ ਜਿੰਨੇ ਪਿੰਡ ਰਾਹ ਵਿੱਚ ਪੈਂਦੇ ਸਨ ਉਹ ਸਾਰੇ ਪਿੰਡਾਂ ਦੇ ਨੰਬਰਦਾਰ ਮੋਹਤਬਾਰ ਚੌਧਰੀ ਜਿਹੜੇ ਸਨ ਆਪਣੇ ਸਿਰ 'ਤੇ ਪਲੰਘਾ ਚੁੱਕ ਕੇ ਉਸ ਅਹਿਦੀਏ ਦਾ ਅਤੇ ਉਹ ਪਹੁੰਚਾਉਂਦੇ ਸਨ। ਅਹਿਦੀਆ ਉਹਨੂੰ ਕਿਹਾ ਜਾਂਦਾ ਸਰਕਾਰੀ ਫਰਮਾਨ ਵਰੰਟ ਲੈ ਕੇ ਆਉਣ ਵਾਲਾ, ਅਤੇ ਉਹ ਮੋਹਤਬਾਰ ਬੰਦਿਆਂ ਦੇ ਮੋਢਿਆਂ ਦੇ ਉੱਪਰ ਪਲੰਘੇ ਚੁਕਾ ਕੇ ਅਤੇ ਫਿਰ ਚੱਲਦੇ ਸਨ। ਸੋ ਇੱਥੇ ਬਚਨ ਆ ਗਿਆ, ਕਹਿਣ ਲੱਗੇ ਵੀ ਇਹ ਜਿਹੜੇ ਅਹਿਦੀਏ ਨੇ ਨਾ ਇਹ ਬਾਦਸ਼ਾਹ ਔਰੰਗਜ਼ੇਬ ਨੇ ਪਹਿਲਾਂ ਅਨੰਦਪੁਰ ਸਾਹਿਬ ਭੇਜੇ ਹਨ ਅਤੇ ਸਤਿਗੁਰੂ ਗਏ ਨਹੀਂ ਉਹਨਾਂ ਦੇ ਨਾਲ। ਮਹਾਰਾਜ ਨੇ ਆਖਿਆ ਵੀ ਅਸੀਂ ਬਾਦਸ਼ਾਹ ਦਾ ਕੁਝ ਦੇਣਾ ਨਹੀਂ। ਮਹਾਰਾਜ ਨੇ ਜਿਹੜਾ ਜਵਾਬ ਦਿੱਤਾ ਨਾ ਉਹਨਾਂ ਆਇਆਂ ਨੂੰ, ਕਹਿਣ ਲੱਗੇ ਤੁਸੀਂ ਚਲੇ ਜਾਓ, ਬਾਦਸ਼ਾਹ ਔਰੰਗਜ਼ੇਬ ਨੂੰ ਕਹਿ ਦਿਓ ਅਸੀਂ ਆਪਣੇ ਆਪ ਹੀ ਤੇਰੇ ਕੋਲ ਆ ਜਾਵਾਂਗੇ, ਅਸੀਂ ਬਾਦਸ਼ਾਹ ਦਾ ਕੁਝ ਵਿਗਾੜਿਆ ਨਹੀਂ, ਨਾ ਅਸੀਂ ਕੋਈ ਇਹੋ ਜਿਹਾ ਕੰਮ ਕੀਤਾ ਵੀ ਜਿਹਦੀ ਸਾਨੂੰ ਸਜ਼ਾ ਮਿਲੇ, ਜਾਂ ਅਸੀਂ ਕੋਈ ਗੁਨਹਗਾਰ ਨਹੀਂ ਗੇ ਵੀ ਜਿਹੜਾ ਸਾਨੂੰ ਇਹ ਬੰਦੇ ਆ ਕੇ ਜਾਂ ਫੌਜਾਂ ਲੈ ਕੇ ਜਾਣ, ਅਸੀਂ ਨਿਰਦੋਸ਼ ਹਾਂ ਅਤੇ ਆਪਣੀ ਮਰਜ਼ੀ ਨਾਲ ਆਵਾਂਗੇ। ਇਹ ਗੱਲ ਕਹਿ ਕੇ ਉਹ ਜਿਹੜੇ ਵਰੰਟ ਲੈ ਕੇ ਆਏ ਸਨ ਵਿਅਕਤੀ, ਉਹਨਾਂ ਨੂੰ ਮਹਾਰਾਜ ਨੇ ਦਿੱਲੀ ਵਾਪਸ ਤੋਰ ਦਿੱਤਾ ਅਤੇ ਆਪ ਉਸ ਤੋਂ ਮਗਰੋਂ ਫਿਰ ਅਤੇ ਸਤਿਗੁਰੂ ਅਨੰਦਪੁਰ ਸਾਹਿਬ ਤੋਂ ਚੱਲਦਿਆਂ ਚੱਲਦਿਆਂ ਸੈਫਾਬਾਦ ਨਗਰ ਜਿਹੜਾ ਅੱਜ ਪਟਿਆਲੇ ਦੇ ਨੇੜੇ ਹੀ ਹੈ, ਸਤਿਗੁਰੂ ਇਸ ਨਗਰ ਵਿੱਚ ਜਾ ਕੇ ਪਹੁੰਚੇ। ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਪਟਿਆਲੇ ਦੇ ਅੰਦਰ ਆਪ ਦਰਸ਼ਨ ਕਰਦੇ ਹੋ। ਇੱਥੇ ਮਹਾਰਾਜ ਫਿਰ ਕੁਝ ਦਿਨ ਰਹਿ ਸਨ। ਸੈਫਦੀਨ ਨਾਮ ਦਾ ਇੱਕ ਮੁਸਲਮਾਨ ਸੀ ਜੋ ਸਤਿਗੁਰਾਂ ਦਾ ਬੜਾ ਸ਼ਰਧਾਲੂ ਸੀ ਅਤੇ ਇਸ ਨੇ ਮਹਾਰਾਜ ਜੀਆਂ ਨੂੰ 3 ਮਹੀਨੇ ਆਪਣੇ ਘਰ ਰੱਖਿਆ ਸੀ ਵੀ ਮਹਾਰਾਜ ਬਰਸਾਤ ਦੇ ਦਿਨ ਨੇ ਅਤੇ ਇਸ ਵੇਲੇ ਰਸਤੇ 'ਤੇ ਸਫ਼ਰ ਕਰਨਾ ਔਖਾ ਹੈ, ਚਿੱਕੜ ਹੋ ਗਿਆ, ਕੱਚੇ ਰਸਤੇ ਨੇ, ਘੋੜੇ ਵੀ ਤਿਲਕਦੇ ਨੇ ਅਤੇ ਪੈਦਲ ਆਦਮੀ ਵੀ ਤਿਲਕ ਜਾਂਦਾ ਹੈ। ਇਸ ਤਰ੍ਹਾਂ ਮਹਾਰਾਜ ਜੀਆਂ ਨੂੰ ਉਸਨੇ 3 ਮਹੀਨੇ ਆਪਣੇ ਘਰ ਦੇ ਵਿੱਚ ਇਹ ਸੈਫਦੀਨ ਨਾਮ ਦੇ ਵਿਅਕਤੀ ਨੇ ਆਪਣੇ ਘਰ ਵਿੱਚ ਰੱਖਿਆ ਹੈ ਅਤੇ ਸਤਿਗੁਰੂ ਜਦੋਂ 3 ਮਹੀਨੇ ਨਾ ਪਹੁੰਚੇ ਦਿੱਲੀ ਤਾਂ ਬਾਦਸ਼ਾਹ ਨੇ ਫਿਰ ਫੌਜ ਭੇਜ ਦਿੱਤੀ, ਆਪਣੇ ਸਿਪਾਹੀ ਭੇਜ ਦਿੱਤੇ ਹਨ। ਉਸਨੇ ਯਤਨ ਤਾਂ ਬੜਾ ਕੀਤਾ, ਜਿੰਨੇ ਸੂਹੇ ਸਨ, ਜਿੰਨੇ ਗੁਪਤਚਰ ਸਨ CID ਲੈਣ ਵਾਲੇ, ਔਰੰਗਜ਼ੇਬ ਦੇ ਪਿੰਡਾਂ ਪਿੰਡਾਂ ਵਿੱਚ ਗਸ਼ਤ ਕਰਦੇ ਫਿਰਦੇ, ਲੋਕਾਂ ਨੂੰ ਡਰ ਵੀ ਦਿੰਦੇ ਵੀ ਜਿਹਦੇ ਕੋਲੋਂ ਪਤਾ ਲੱਗ ਗਿਆ ਨਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਫਲਾਣੇ ਦੇ ਘਰ ਵਿੱਚ ਨੇ, ਉਹਦੇ ਪਰਿਵਾਰ ਨੂੰ ਫਾਂਸੀ ਦੇ ਦਿੱਤੀ ਜਾਵੇਗੀ, ਇਸ ਤਰ੍ਹਾਂ ਡਰ ਵੀ ਦਿੰਦੇ, ਲੱਭਦੇ ਫਿਰਦੇ, ਪਰ ਕਿਸੇ ਵੀ ਸੂਹੇ ਨੂੰ ਜਾਂ ਕਿਸੇ ਵੀ ਸਿਪਾਹੀ ਨੂੰ ਮਹਾਰਾਜ ਮਿਲੇ ਨਹੀਂ ਹਨ। ਅਤੇ ਸਤਿਗੁਰੂ ਪਾਤਸ਼ਾਹ ਜਦੋਂ ਸਮਾਂ ਆਇਆ ਨਾ ਗ੍ਰਿਫਤਾਰੀ ਦਾ, ਫਿਰ ਇੱਥੋਂ ਚੱਲ ਕੇ ਪਟਿਆਲੇ ਤੋਂ ਮਹਾਰਾਜ ਮੰਜ਼ਲਾਂ ਨੂੰ ਤੈਅ ਕਰਦੇ, ਸਫ਼ਰ ਤੈਅ ਕਰਦੇ ਅਤੇ ਆਪ ਪਾਤਸ਼ਾਹ ਫਿਰ ਆਗਰੇ ਪਹੁੰਚੇ ਹਨ। ਅਤੇ ਸਤਿਗੁਰੂ ਪਾਤਸ਼ਾਹ ਜਦੋਂ ਆਗਰੇ ਪਹੁੰਚੇ ਨਾ, ਹੁਣ ਗ੍ਰਿਫਤਾਰੀ ਦੇਣੀ ਹੈ। ਕਾਰਨ ਇਹ ਸੀ ਵੀ ਇੱਕ ਆਗਰੇ ਦੇ ਵਿੱਚ ਗਰੀਬ ਵਿਅਕਤੀ ਰਹਿੰਦਾ, ਉਹ ਭੇਡਾਂ ਬੱਕਰੀਆਂ ਚਾਰਦਾ,
ਉਹਦੇ ਘਰ ਵਿੱਚ ਧੀ ਜਵਾਨ ਹੈ ਅਤੇ ਸਤਿਗੁਰਾਂ ਦੇ ਸਿਰ ਦੇ ਉੱਪਰ ਇਨਾਮ ਰੱਖ ਦਿੱਤਾ ਔਰੰਗਜ਼ੇਬ ਨੇ 1000 ਚਾਂਦੀ ਦਾ ਰੁਪਈਆ, ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਗ੍ਰਿਫਤਾਰ ਕਰਵਾਵੇ ਚਾਂਦੀ ਦਾ 1000 ਰੁਪਈਆ ਉਸਨੂੰ ਇਨਾਮ ਦੇ ਵਜੋਂ ਮਿਲੇਗਾ। ਜਦੋਂ ਇਸ ਗਰੀਬ ਨੂੰ ਇਹ ਪਤਾ ਲੱਗਾ ਵੀ ਸਤਿਗੁਰਾਂ ਦੇ ਸਿਰ 'ਤੇ 1000 ਰੁਪਈਏ ਦਾ ਇਨਾਮ ਹੈ, ਉਸ ਵੇਲੇ ਬੜੀ ਵੱਡੀ ਕੀਮਤ ਹੈ, ਮਨ ਵਿੱਚ ਸੋਚਣ ਲੱਗ ਪਿਆ ਵੀ ਮੇਰੀ ਧੀ ਜਵਾਨ ਵਿਆਹੁਣ ਵਾਲੀ ਹੈ, ਮੇਰੇ ਕੋਲ ਪੈਸਾ ਨਹੀਂ, ਮੇਰੇ ਘਰ ਦੀ ਛੱਤ ਟੁੱਟੀ ਹੋਈ ਹੈ, ਘਰ ਬਣਾਉਣ ਜੋਗਾ ਮੈਂ ਹੈ ਨਹੀਂ, ਜੇ ਕਿਤੇ ਮਹਾਰਾਜ ਮੇਰੇ ਕੋਲ ਆ ਜਾਣ ਮੈਂ ਗ੍ਰਿਫਤਾਰ ਕਰਕੇ 1000 ਰੁਪਈਆ ਲੈ ਲਵਾਂ। ਜਦੋਂ ਇਹ ਸੋਚਿਆ ਤਾਂ ਸਤਿਗੁਰੂ ਪਾਤਸ਼ਾਹ ਆਪ ਇਹਦੇ ਕੋਲ ਗਏ, ਮਹਾਰਾਜ ਨੇ ਇਸ ਨੂੰ ਭੇਜਿਆ ਫਿਰ ਮਠਿਆਈ ਲੈਣ ਵਾਸਤੇ, ਬਹਾਨਾ ਬਣਾਇਆ ਆਪਣੀ ਗ੍ਰਿਫਤਾਰੀ ਦਾ, ਇਸ ਤਰ੍ਹਾਂ ਆਗਰੇ ਕੌਤਕ ਕੀਤੇ ਹਨ। ਅਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਵੀ ਜਾ ਭਾਈ ਸਾਡੇ ਵਾਸਤੇ ਮਠਿਆਈ ਲੈ ਕੇ ਆ। ਸਤਿਗੁਰਾਂ ਦਾ ਦੀਵਾਨ ਨਾਲ ਹੈ, ਭਾਈ ਮਤੀਦਾਸ ਦੀਵਾਨ ਸੀ ਮਹਾਰਾਜ ਦਾ, ਉਹਦੀ ਜੇਬ ਦੇ ਵਿੱਚ ਪੈਸੇ ਵੀ ਨੇ। ਮਹਾਰਾਜ ਨੇ ਉੱਥੇ ਪੈਸੇ ਨਹੀਂ ਦਿੱਤੇ, ਆਪਣੇ ਹੱਥੋਂ ਇੱਕ ਮੁੰਦਰੀ ਲਾਈ ਮਹਾਰਾਜ ਨੇ ਅਤੇ ਮੁੰਦਰੀ ਦੇ ਵਿੱਚ ਹੀਰਾ ਜੜਿਆ ਹੋਇਆ, ਸੋਨੇ ਦੀ ਮੁੰਦਰੀ ਹੈ, ਮਹਿੰਗੇ ਮੁੱਲ ਦਾ ਹੀਰਾ ਜੜਿਆ ਹੋਇਆ ਮੁੰਦਰੀ ਦੇ ਵਿੱਚ। ਸਤਿਗੁਰਾਂ ਨੇ ਹੱਥੋਂ ਉਂਗਲ ਦੇ ਵਿੱਚੋਂ ਮੁੰਦਰੀ ਲਾ ਕੇ ਉਸ ਗਰੀਬ ਵਿਅਕਤੀ ਨੂੰ ਦੇ ਕੇ ਆਖਿਆ, ਜਾ ਆ ਮੁੰਦਰੀ ਵੇਚਦੇ ਦੁਕਾਨ 'ਤੇ ਜਾ ਕੇ ਇਹਦੇ ਵੱਟੇ ਜਿੰਨੀ ਮਠਿਆਈ ਆ ਜਾਵੇ ਲੈ ਆ, ਅਸੀਂ ਖਾਣੀ ਹੈ। ਮਠਿਆਈ ਦਾ ਬਹਾਨਾ ਹੈ ਕੇਵਲ, ਮਹਾਰਾਜ ਆਪਣੀ ਗ੍ਰਿਫਤਾਰੀ ਦਾ ਇਹ ਜਿਹੜਾ ਹੈ ਨਾ ਇਹ ਪ੍ਰਯੋਜਨ ਮਹਾਰਾਜ ਨੇ ਕੀਤਾ ਵੀ ਪਤਾ ਵੀ ਨਾ ਲੱਗੇ ਔਰ ਕਾਰਜ ਵੀ ਸਿੱਧ ਹੋਵੇ। ਜਦੋਂ ਛਾਪ ਲਾ ਕੇ ਦਿੱਤੀ ਤਾਂ ਉਸ ਵੇਲੇ ਭਾਈ ਮਤੀਦਾਸ ਹੈਰਾਨ ਹੋ ਗਏ, ਕਹਿਣ ਲੱਗੇ ਮਹਾਰਾਜ ਮੇਰੀ ਜੇਬ ਵਿੱਚ ਮਾਇਆ ਸੀ, ਆਪਾਂ ਪੈਸੇ ਦੇ ਦਿੰਦੇ, ਤੁਸੀਂ ਮੁੰਦਰੀ ਕਿਉਂ ਦਿੱਤੀ ਹੈ? ਕਹਿਣ ਲੱਗੇ ਮਤੀਦਾਸ ਜੀ ਹੁਣ ਤੁਸੀਂ ਰੰਗ ਵੇਖੋ ਪਰਮਾਤਮਾ ਦੇ, ਹੁਣ ਜੋ ਕੁਝ ਹੁੰਦਾ ਪਿਆ ਨਾ ਉਸ ਨੂੰ ਵੇਖੋ, ਬਸ ਬੋਲੋ ਨਾ, ਕੁਝ ਕਹੋ ਨਾ, ਇੱਥੇ ਕੁਝ ਅਸੀਂ ਆਪਣੀ ਮਰਜ਼ੀ ਨਾਲ ਇਹ ਕਾਰਜ ਕਰਦੇ ਪਏ। ਇਸ ਤਰ੍ਹਾਂ ਮਹਾਰਾਜ ਨੇ ਉਸ ਗਰੀਬ ਬੱਕਰੀਆਂ ਚਾਰਨ ਵਾਲੇ ਨੂੰ ਆਪਣੇ ਹੱਥ ਦੀ ਮੁੰਦਰੀ ਦੇ ਕੇ ਮਠਿਆਈ ਲੈਣ ਵਾਸਤੇ ਭੇਜਿਆ ਹੈ। ਅਤੇ ਜਦੋਂ ਉਹ ਭੇਡਾਂ ਚਾਰਨ ਵਾਲਾ ਜਾਣ ਲੱਗਾ ਨਾ, 2 ਕੁ ਕਦਮ ਚੱਲਿਆ ਅਤੇ ਫਿਰ ਵਾਪਸ ਮੁੜ ਆਇਆ। ਮਹਾਰਾਜ ਕਹਿੰਦੇ ਵਾਪਸ ਮੁੜ ਆਇਆ? ਕਹਿਣ ਲੱਗਾ ਮਹਾਰਾਜ ਮਠਿਆਈ ਪਵਾ ਕੇ ਕਾਹਦੇ ਵਿੱਚ ਲਿਆਵਾਂ, ਮੇਰੇ ਕੋਲ ਤਾਂ ਨਾ ਕੋਈ ਭਾਂਡਾ, ਕੱਪੜੇ ਵੀ ਮੇਰੇ ਮੈਲੇ ਕੁਚੈਲੇ ਗੰਦੇ, ਬਦਬੂ ਆਉਂਦੀ ਹੈ, ਮੈਂ ਮਠਿਆਈ ਕਾਹਦੇ ਵਿੱਚ ਪਵਾਵਾਂਗਾ। ਇਹ ਬਚਨ ਸੁਣ ਕੇ ਮਹਾਰਾਜ ਜੀ ਨੇ ਬੜਾ ਰੇਸ਼ਮ ਦਾ ਕੀਮਤੀ ਦੁਸ਼ਾਲਾ, ਰੇਸ਼ਮ ਦਾ ਬਸਤਰ, ਦੁਸ਼ਾਲਾ ਕੱਢਿਆ ਹੋਇਆ ਬਸਤਰ ਮਹਾਰਾਜ ਨੇ ਦਿੱਤਾ। ਕਹਿਣ ਲੱਗੇ ਜਾ ਇਹਦੇ ਵਿੱਚ ਮਠਿਆਈ ਦੀ ਪੰਡ ਬੰਨ ਕੇ ਲੈ ਆ। ਸੋ ਇਸ ਤਰ੍ਹਾਂ ਉਹ ਜਿਹੜਾ ਗਰੀਬ ਵਿਅਕਤੀ ਹੈ ਉਹਨੂੰ ਕੀ ਪਤਾ ਹੈ, ਉਹ ਮਹਿੰਗਾ ਬਸਤਰ ਲੈ ਕੇ ਦੁਕਾਨ 'ਤੇ ਚਲਾ ਗਿਆ ਹੈ। ਅਤੇ ਉਸਨੇ ਜਾ ਕੇ ਦੁਕਾਨਦਾਰ ਨੂੰ ਆਖਿਆ ਮਠਿਆਈ ਵਾਲੇ ਨੂੰ ਵੀ ਆ ਛਾਪ ਲੈ ਲਾ, ਜਿੰਨੇ ਮੁੱਲ ਦੀ ਛਾਪ ਹੈ ਮੈਨੂੰ ਮਠਿਆਈ ਦੇ ਦੇ। ਹੁਣ ਜਦੋਂ ਉਹ ਦੁਕਾਨਦਾਰ ਨੇ ਛਾਪ 'ਤੇ ਹੀਰਾ ਵੇਖਿਆ, ਉਹਦਾ ਮੱਥਾ ਠਣਕਿਆ ਵੀ ਇਹ ਗਰੀਬ ਬੰਦਾ ਇੰਨੀ ਮਹਿੰਗੀ ਛਾਪ ਕਿੱਥੋਂ ਲਿਆ ਸਕਦਾ ਹੈ, ਇਹ ਤਾਂ ਕੋਈ ਚੋਰ ਹੀ ਹੋ ਸਕਦਾ ਹੈ ਜਿਸ ਨੇ ਇਹ ਚੋਰੀ ਕਰਕੇ ਇਹ ਲਿਆਂਦੀ ਹੈ। ਉਸਨੇ ਮੁੰਦਰੀ ਤਾਂ ਆਪਣੇ ਕੋਲ ਰੱਖ ਲਈ, ਕਹਿਣ ਲੱਗਾ 10 ਮਠਿਆਈ ਕਿਹਦੇ ਵਿੱਚ ਪਾਵਾਂ? ਹੁਣ ਇਹ ਗਰੀਬ ਨੇ ਉਹੀ ਦਿਸ਼ਾਲਾ ਜਿਹੜਾ ਅੱਗੇ ਵਿਛਾ ਦਿੱਤਾ, ਕਹਿਣ ਲੱਗਾ ਲੈ ਇਹਦੇ ਵਿੱਚ ਢੇਰੀ ਕਰ ਦੇ। ਹੁਣ ਦੁਕਾਨਦਾਰ ਨੂੰ ਪੱਕਾ ਹੀ ਯਕੀਨ ਹੋ ਗਿਆ ਇਹ ਮੁੰਦਰੀ ਵੀ ਚੋਰੀ ਕਰਕੇ ਲਿਆ, ਦਿਸ਼ਾਲਾ ਵੀ ਚੋਰੀ ਕਰਕੇ ਲਿਆ ਆ। ਉਸਨੇ ਉਸੇ ਵੇਲੇ ਆਗਰੇ ਦੇ ਕੋਤਵਾਲ ਨੂੰ ਸੂਚਨਾ ਦਿੱਤੀ, ਇੱਕ ਵਿਅਕਤੀ ਮੇਰੇ ਕੋਲ ਆਇਆ ਚੋਰੀ ਕਰਕੇ ਕੀਮਤੀ ਮੁੰਦਰੀ ਅਤੇ ਦੁਸ਼ਾਲਾ ਲੈ ਕੇ ਆਇਆ। ਇਸ ਤਰ੍ਹਾਂ ਆਗਰੇ ਦੀ ਪੁਲਿਸ ਨੂੰ ਸਤਿਗੁਰਾਂ ਦੇ ਉੱਥੇ ਹੋਣ ਦਾ ਪਤਾ ਲੱਗਾ ਹੈ। ਅਤੇ ਉਹ ਜਿਹੜਾ ਵਿਅਕਤੀ ਸੀ ਦੁਕਾਨਦਾਰ, ਉਹ ਫਿਰ ਸਿਪਾਹੀਆਂ ਨੂੰ ਨਾਲ ਲੈ ਕੇ ਅਤੇ ਚਲਾ ਗਿਆ ਹੈ। ਉਹਨਾਂ ਸਿਪਾਹੀਆਂ ਨੇ ਆ ਕੇ ਇਸ ਗਰੀਬ ਨੂੰ ਝਿੜਕ ਮਾਰੀ, ਭੇਡਾਂ ਚਾਰਨ ਵਾਲੇ ਨੂੰ, ਕਹਿਣ ਲੱਗੇ ਵੀ ਤੂੰ ਚੋਰੀ ਕਿੱਥੋਂ ਕੀਤੀ ਹੈ ਦੱਸ, ਨਹੀਂ ਤਾਂ ਬੜੀ ਭਾਰੀ ਸਜ਼ਾ ਦੇਵਾਂਗੇ। ਇਸ ਗਰੀਬ ਨੇ ਹੱਥ ਜੋੜੇ, ਕਹਿਣ ਲੱਗਾ ਮੈਂ ਚੋਰ ਨਹੀਂ, ਜਿਨ੍ਹਾਂ ਦੀ ਇਹ ਮੁੰਦਰੀ ਛਾਪ ਹੈ ਉਹ ਬਾਹਰ ਬੈਠੇ ਹੋਏ। ਇਹਨਾਂ ਸਿਪਾਹੀਆਂ ਨੂੰ ਨਾਲ ਲੈ ਕੇ ਇਹ ਭੇਡਾਂ ਚਾਰਨ ਵਾਲਾ ਸਤਿਗੁਰਾਂ ਦੇ ਕੋਲ ਲੈ ਆਇਆ ਮਹਾਰਾਜ ਜਿੱਥੇ ਬੈਠੇ ਸਨ। ਅਤੇ ਉਸ ਵੇਲੇ ਸਤਿਗੁਰਾਂ ਨੂੰ ਫਿਰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰਕੇ ਅਤੇ ਆਗਰੇ ਦੇ ਕਿਲ੍ਹੇ ਵਿੱਚ ਮਹਾਰਾਜ ਨੂੰ ਪਹਿਲੀ ਰਾਤ ਉੱਥੇ ਰੱਖਿਆ ਹੈ। ਇਸ ਤਰ੍ਹਾਂ ਮਹਾਰਾਜ ਭਾਈ ਪਹਿਲਾਂ ਪੰਜਾਬ ਤੋਂ ਚੱਲ ਕੇ ਆਗਰੇ ਗਏ ਅਤੇ ਆਗਰੇ ਜਾ ਕੇ ਆਪਣੇ ਆਪ ਨੂੰ ਮਹਾਰਾਜ ਗ੍ਰਿਫਤਾਰ ਕਰਵਾਉਂਦੇ ਹਨ। ਅਤੇ ਜੇ ਸਤਿਗੁਰੂ ਪਾਤਸ਼ਾਹ ਜੀ ਜੇਲ੍ਹ ਵਿੱਚੋਂ ਛੁੱਟ ਜਾਂਦੇ ਹਨ। ਇਹ ਸਾਰੀ ਗੱਲਬਾਤ ਜਿਹੜੀ ਹੈ ਨਾ ਸਤਿਗੁਰਾਂ ਨੂੰ ਦੱਸਦੇ ਪਏ, ਉਹ ਸਿੱਖ 5 ਸਿੱਖ ਮਹਾਰਾਜ ਦੇ ਨਾਲ ਗਏ ਸਨ, 5ਾਂ ਵਿੱਚੋਂ 3 ਸ਼ਹੀਦ ਹੋ ਗਏ, ਭਾਈ ਮਤੀਦਾਸ, ਭਾਈ ਦਿਆਲਾ ਅਤੇ ਭਾਈ ਸਤੀਦਾਸ।
ਦੋ ਸਿੱਖ ਹਾਲੇ ਸ਼ਹੀਦ ਨਹੀਂ ਸਨ ਹੋਏ। ਮਹਾਰਾਜ ਨੇ ਆਖਿਆ, ਕਹਿਣ ਲੱਗੇ, ਭਾਈ ਤੁਸੀਂ ਵਾਪਸ ਚਲੇ ਜਾਓ, ਤੁਹਾਡੀ ਸ਼ਹੀਦੀ ਦੀ ਲੋੜ ਨਹੀਂ ਹੈ। ਉਹ ਜਿਹੜੇ ਦੋ ਸਿੱਖ ਦਿੱਲੀਓਂ ਵਾਪਸ ਆਏ ਸਨ, ਉਹਨਾਂ ਨੇ ਸਾਰੀ ਗੱਲਬਾਤ ਸੁਣਾਈ ਹੈ, ਕਿਉਂਕਿ ਉਸ ਵੇਲੇ ਕੇਵਲ ਉਹ ਹੀ ਨਾਲ ਸਨ। ਉਹਨਾਂ ਨੇ ਦੱਸਿਆ ਵੀ ਅਸੀਂ ਆਨੰਦਪੁਰ ਸਾਹਿਬ ਤੋਂ ਕਿਵੇਂ ਚੱਲੇ, ਅਸੀਂ ਸੈਂਫਾਬਾਦ ਪਟਿਆਲੇ ਕਿਵੇਂ ਪਹੁੰਚੇ, ਫਿਰ ਅਸੀਂ ਆਗਰੇ ਕਿਵੇਂ ਪਹੁੰਚੇ, ਉੱਥੇ ਮਹਾਰਾਜ ਨੇ ਕਿਵੇਂ ਮੁੰਦਰੀ ਦਿੱਤੀ ਹੈ, ਕਿਵੇਂ ਉਹ ਦਿਸ਼ਾਲਾ ਦਿੱਤਾ ਮਠਿਆਈ ਵਾਲਾ, ਆਗਰੇ ਦੀ ਪੁਲਿਸ ਨੇ ਸਾਨੂੰ ਕਿਵੇਂ ਗ੍ਰਿਫਤਾਰ ਕੀਤਾ, ਫਿਰ ਆਗਰੇ ਤੋਂ ਦਿੱਲੀ ਕਿਵੇਂ ਲਿਆਂਦਾ। ਇਹ ਜਿਹੜੇ ਦੋ ਸਿੱਖ ਉੱਥੋਂ ਆਏ ਨੇ ਦਿੱਲੀਓਂ, ਇਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਨੂੰ ਇਹ ਸਾਰੀ ਘਟਨਾ ਜਿਹੜੀ ਦੱਸੀ ਹੈ। ਅਤੇ ਸਤਿਗੁਰੂ ਦੱਸਦੇ ਪਏ ਵੀ ਇਹ ਸਭ ਕੁਝ ਤਾਂ ਮਹਾਰਾਜ ਨੇ ਆਪ ਕੀਤਾ ਹੈ, ਜੇ ਉਹ ਗ੍ਰਿਫਤਾਰੀ ਨਾ ਦਿੰਦੇ ਤਾਂ ਕੌਣ ਗ੍ਰਿਫਤਾਰ ਕਰਨ ਵਾਲਾ ਹੈ। ਅਤੇ ਸਤਿਗੁਰਾਂ ਨੂੰ ਕੋਈ ਹਟਾ ਨਹੀਂ ਸਕਦਾ, ਮਹਾਰਾਜ ਜੋ ਚਾਹੁਣ ਆਪਣੀ ਮਰਜ਼ੀ ਨਾਲ ਕਰਦੇ ਹਨ। ਅਤੇ ਸਤਿਗੁਰਾਂ ਨੇ ਇਹ ਬਚਨ ਆਪਣੇ ਮਾਮਾ ਜੀ ਨੂੰ ਆਖੇ, ਗੋਬਿੰਦ ਰਾਏ ਸਾਹਿਬ ਜੀਆਂ ਨੇ ਸਾਰੇ ਬਚਨ ਮਾਮਾ ਕਿਰਪਾਲ ਚੰਦ ਜੀ ਨੂੰ ਕਹਿ ਕੇ ਕਹਿਣ ਲੱਗੇ, ਮਾਮਾ ਜੀ ਹੁਣ ਆਨੰਦਪੁਰ ਸਾਹਿਬ ਨੂੰ ਚੱਲਣ ਦੀ ਤਿਆਰੀ ਕਰੋ, ਹੁਣ ਆਨੰਦਪੁਰ ਸਾਹਿਬ ਨੂੰ ਚੱਲਣ ਦਾ ਸਮਾਂ ਆ ਗਿਆ। ਇਸ ਵੇਲੇ ਮਹਾਰਾਜ ਲਖਨੌਰ ਬੈਠੇ ਹੋਏ, ਅੰਬਾਲੇ ਜ਼ਿਲ੍ਹੇ ਦੇ ਅੰਦਰ ਇੱਕ ਕਸਬਾ, ਇੱਕ ਇਲਾਕਾ ਜਿੱਥੇ ਮਹਾਰਾਜ ਬੈਠੇ ਨੇ। ਇਸ ਲਖਨੌਰ ਨੂੰ ਮਹਾਰਾਜ ਦਾ ਨਾਨਕਾ ਘਰ ਵੀ ਆਖਿਆ ਜਾਂਦਾ। ਮਹਾਰਾਜ ਕਹਿੰਦੇ, ਤਿਆਰੀ ਕਰੋ, ਆਨੰਦਪੁਰ ਸਾਹਿਬ ਨੂੰ ਚੱਲਣਾ ਕਰੀਏ। ਅਤੇ ਜਦੋਂ ਸੁਣਿਆ ਨਾ ਮਾਤਾਵਾਂ ਨੇ ਬਚਨ, ਮਾਤਾ ਗੁਜਰੀ ਅਤੇ ਮਾਤਾ ਨਾਨਕੀ ਜੀਆਂ ਨੇ ਵੀ ਸਤਿਗੁਰੂ ਕਹਿੰਦੇ ਆਨੰਦਪੁਰ ਸਾਹਿਬ ਜਾਣ, ਅਤੇ ਮਾਤਾ ਜੀ ਨੂੰ ਡਰ ਹੈ ਮਨ ਦੇ ਵਿੱਚ ਵੀ ਜੇ ਆਨੰਦਪੁਰ ਸਾਹਿਬ ਚਲੇ ਗਏ ਅਤੇ ਕਿਤੇ ਬਾਦਸ਼ਾਹ ਔਰੰਗਜ਼ੇਬ ਦੇ ਸਿਪਾਹੀ ਆ ਕੇ ਸਾਡੇ ਪੋਤਰੇ ਨੂੰ ਗ੍ਰਿਫਤਾਰ ਕਰਕੇ ਨਾ ਲੈ ਜਾਣ। ਇਸ ਗੱਲੋਂ ਡਰਦਿਆਂ ਹੋਇਆਂ ਮਾਤਾ ਜੀ ਦੇ ਨੇਤਰਾਂ ਵਿੱਚ ਜਲ ਆਇਆ ਹੈ ਅਤੇ ਕਹਿਣ ਲੱਗੇ, ਲੰਮੇ ਲੰਮੇ ਸਵਾਸ ਲੈਂਦੇ ਹਨ। ਅਤੇ ਉਸ ਵੇਲੇ ਨਾਲ ਹੀ ਇਹ ਕਹਿੰਦੇ ਆ, ਕਰਤਾ ਪੁਰਖ ਅਕਾਲ ਪੁਰਖ, ਤੁਸੀਂ ਕੀ ਭਾਣਾ ਵਰਤਾਉਣਾ ਚਾਹੁੰਦੇ ਹੋ, ਇਸ ਗੱਲ ਦੀ ਸਾਨੂੰ ਸਮਝ ਨਹੀਂ ਹੈ। ਅਤੇ ਇਸ ਤਰ੍ਹਾਂ ਬਿਨਾਂ ਮਿਲੇ ਬਿਨਾਂ ਗੱਲਬਾਤ ਕੀਤਿਆਂ ਸਤਿਗੁਰੂ ਚਲੇ ਗਏ। ਇਤਿਹਾਸਕਾਰ ਇਹ ਬਚਨ ਸੁਣਾਉਂਦੇ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਜਦੋਂ ਦਿੱਲੀ ਨੂੰ ਗਏ ਉਦੋਂ ਮਿਲੇ ਨਹੀਂ ਹਨ, ਅਤੇ ਸਾਰੀ ਸੰਗਤ ਪਰਿਵਾਰ ਸਾਰਾ ਸੰਕਟ ਵਿੱਚ ਹੈ, ਹੁਣ ਸਾਡੇ ਤੋਂ ਕੁਝ ਹੋ ਨਹੀਂ ਸਕਦਾ। ਮਾਤਾਵਾਂ ਸੋਚਦੀਆਂ, ਮਾਤਾ ਗੁਜਰੀ ਜੀ ਵੀ, ਹੁਣ ਕੀ ਹੋ ਸਕਦਾ ਹੈ। ਅਤੇ ਕਹਿਣ ਲੱਗੇ, ਸੋਚਦਿਆਂ ਸੋਚਿਤ ਚਿੱਤ, ਚਿੱਤ ਵਿੱਚ ਸੋਚਦਿਆਂ ਦਿਨ ਰਾਤ ਬਤੀਤ ਹੁੰਦੇ ਹਨ। ਅਤੇ ਹੁਣ ਅਸੀਂ ਲਖਨੌਰ ਵਿੱਚ ਤਾਂ ਟਿਕੇ ਸੀ ਵੀ ਕਿਸੇ ਨੂੰ ਪਤਾ ਨਾ ਲੱਗੇ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਰਿਵਾਰ ਲਖਨੌਰ ਵਿੱਚ ਰਹਿੰਦਾ। ਅਸੀਂ ਆਪਣੇ ਆਪ ਨੂੰ ਛੁਪਾਉਣ ਵਾਸਤੇ ਇੱਥੇ ਬੈਠੇ ਹੋਏ ਸੀ ਅਤੇ ਕੁਝ ਸਮਾਂ ਇੱਥੇ ਰਵਾਂਗੇ, ਮਾੜਾ ਸਮਾਂ ਟਲ ਜਾਏਗਾ ਅਤੇ ਫਿਰ ਅਸੀਂ ਇੱਥੋਂ ਬਾਹਰ ਨਿਕਲਾਂਗੇ। ਪਰ ਪੁੱਤਰ ਜੀ, ਹੁਣ ਤੁਸੀਂ ਆਨੰਦਪੁਰ ਸਾਹਿਬ ਨੂੰ ਚੱਲਣ ਦੀ ਗੱਲ ਕਰਦੇ ਹੋ, ਪਰ ਹਾਲੇ ਤੁਹਾਡੀ ਉਮਰ ਬੱਚਿਆਂ ਵਾਲੀ ਹੈ, 9 ਸਾਲ ਦੀ ਉਮਰ ਆ, ਕੋਈ ਬਹੁਤੀ ਵੱਡੀ ਨਹੀਂ ਹੈ। ਹਾਲੇ ਤੁਹਾਨੂੰ ਦੁਨੀਆਦਾਰੀ ਦਾ ਪਤਾ ਨਹੀਂ ਅਤੇ ਤੁਸੀਂ ਆਨੰਦਪੁਰ ਸਾਹਿਬ ਨੂੰ ਜਾਣ ਦੀ ਗੱਲ ਕਰਦੇ ਹੋ ਅਤੇ ਅਸੀਂ ਕੀ ਕਹਿ ਸਕਦੇ। ਮਾਤਾ ਗੁਜਰੀ ਜੀਆਂ ਨੇ ਜਵਾਬ ਦਿੱਤਾ ਗੋਬਿੰਦ ਰਾਏ ਜੀਆਂ ਨੂੰ, ਕਹਿਣ ਲੱਗੇ, ਪੁੱਤਰ ਅਸੀਂ ਤਾਂ ਕੁਝ ਨਹੀਂ ਕਹਿਣਾ, ਤੇਰੀ ਮਰਜ਼ੀ ਹੈ। ਵੈਸੇ ਅਸੀਂ ਤਾਂ ਚਾਹੁੰਦੇ ਸੀ ਵੀ ਆਪਾਂ ਲਖਨੌਰ ਵਿੱਚ ਹੀ ਰਹੀਏ, ਹਾਲੇ ਸਮਾਂ ਬੜਾ ਸੰਕਟ ਵਾਲਾ ਚੱਲਦਾ ਪਿਆ, ਦੇਸ਼ ਦਾ ਬਾਦਸ਼ਾਹ ਵੈਰੀ ਬਣਿਆ ਹੋਇਆ ਗੁਰੂ ਘਰ ਦਾ, ਪਰ ਜੇ ਹੁਣ ਤੁਸੀਂ ਕਹਿੰਦੇ ਹੋ ਵੀ ਆਨੰਦਪੁਰ ਸਾਹਿਬ ਹੀ ਜਾਣਾ, ਫਿਰ ਤੁਹਾਡੀ ਮਰਜ਼ੀ ਹੈ, ਅਸੀਂ ਕੀ ਕਹਿ ਸਕਦੇ ਹਾਂ। ਪਰ ਸਾਡੇ ਮਨ ਵਿੱਚ ਕੋਈ ਬਹੁਤਾ ਚਾਅ ਨਹੀਂ ਹੈ ਆਨੰਦਪੁਰ ਸਾਹਿਬ ਜਾਣ ਦੀ, ਕੋਈ ਬਹੁਤੀ ਖੁਸ਼ੀ ਨਹੀਂ ਹੈ, ਕਿਉਂਕਿ ਚਿੰਤਾ ਦੀ ਅੱਗ ਦੇ ਵਿੱਚ ਸਾਡਾ ਮਨ ਜਿਹੜਾ ਉਹ ਸੜਦਾ ਪਿਆ, ਚਿੰਤਾ ਪਈ ਹੋਈ ਹੈ। ਸਤਿਗੁਰਾਂ ਨੇ ਸੁਣੇ ਨਾ ਬਚਨ ਗੋਬਿੰਦ ਰਾਏ ਜੀਆਂ ਨੇ, ਆਪਣੀ ਦਾਦੀ ਮਾਤਾ ਨਾਨਕੀ ਜੀਆਂ ਦੇ, ਆਪਣੀ ਮਾਂ ਮਾਤਾ ਗੁਜਰੀ ਜੀਆਂ ਦੇ ਸੁਣੇ ਬਚਨ। ਮਹਾਰਾਜ ਹੁਣ ਦੋਨਾਂ ਮਾਤਾਵਾਂ ਨੂੰ ਅੱਗੋਂ ਜਵਾਬ ਦੇਣ ਲੱਗੇ, ਕਹਿਣ ਲੱਗੇ, ਸੁਣੋ ਸਾਡਾ ਬਚਨ ਫਿਰ ਧਿਆਨ ਦੇ ਨਾਲ। ਕਹਿਣ ਲੱਗੇ, ਮਾਤਾ ਜੀ, ਸਾਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕਿਰਪਾ ਨਾਲ, ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਤੁਹਾਡੇ ਮਨ ਵਿੱਚ ਕੋਈ ਡਰ ਹੋ ਸਕਦਾ ਵੀ ਔਰੰਗਜ਼ੇਬ ਇਹ ਕਰ ਦੇਵੇਗਾ ਉਹ ਕਰ ਦੇਵੇਗਾ, ਪਰ ਸਾਡੇ ਮਨ ਵਿੱਚ ਕਿਸੇ ਦਾ ਕੋਈ ਡਰ ਨਹੀਂ ਹੈ। ਔਰੰਗਜ਼ੇਬ ਨੇ ਜੋ ਕੱਲ੍ਹ ਕਰਨਾ ਉਹ ਅੱਜ ਹੀ ਕਰ ਲਵੇ। ਗੋਬਿੰਦ ਰਾਏ ਸਾਹਿਬ ਜੀਆਂ ਦੇ ਬਚਨ 9 ਸਾਲ ਦੀ ਉਮਰਾਂ ਦੇ ਵਿੱਚ ਬੜੇ ਨਿਰਭੈਤਾ ਵਾਲੇ, ਬੜੇ ਨਿਡਰਤਾ ਵਾਲੇ।
कहन लगे सानू औरंगजेब का कोई डर नहीं है। औरंगजेब का की सानू तो किसी का भी भय नहीं है, असं किसी तो डरते नहीं हाँ, पर असी इतने छुप के नहीं रह सकते। जे तुसी आखो ना भी इतने लखनौर दे विच छुप के बैठे रहिए किसी नू पता ना लगे, साढ़े कोलों छुप के नहीं रहा जाता। असी तो बाहर मैदान दे विच नितरांगे, दुनिया के सामने होके विचरांगे, असी लुक छुप के नहीं रह सकते हाँ। मैं किन्ना चिर घर विच बैठा रहा, तुसी आखदे हो भी घरों बाहर ना जा, पिंडों बाहर ना जा, किसी नूं पता ना लगे भी गुरु पुत्र लखनौर दे विच है। तुहाडा कहना मन के मैं किन्ना कु चिर लोके बवां घर विच, मेरे तो लोके नहीं बैठा जांदा। असी तो बार बार आजादी दे नाल विचरना चाहुंदे हाँ, ते ना ही असी किन्ना कु चिर आनंदपुर साहब नूं छड के बैठांगे। महाराज ने पहली वारी आनंदपुर साहब आउणा है, कहन लगे साडे पिता ने जमीन खरीद के ये वसाया होया नगर, ते किन्ना कु चिर असी छड के बैठीए अपने घर नूं, अपने पिंड नूं, अपने इलाके नूं, असी छड के रह नहीं सकते हाँ। इत्थे वसण दा कोई गुण नहीं, कोई फायदा नहीं है। तुसी आखदे हो ना लखनौर विच रहिए, इत्थे रह के की करांगे, ना है अपना पिंड, ना है अपना घर, ये पिंड किसे दा ते घर भी किसे सिख दा, आपां ते केवल रहन वास्ते रहिंदे पए, ना अपना ये पिंड है, ना है अपना घर है। इत्थे रहन दा फायदा जे है ते कोई दसो, कोई फायदा नहीं। आपां नूं आनंदपुर साहब ही चलना चाहीदा है, नाले हुण साडा जी नहीं लगदा। महाराज ने सीधा विवाह होके कह दिता, कहन लगे साडा नहीं जी लगदा इत्थे इस लखनौर की धरती ते, साडा ते मन ही नहीं लगदा है। ते दूजी गल ये है, एक ते ये गल है भी असी नहीं किसे तो डरदे, दूजी गल ये है भी साडा इत्थे जी नहीं लगदा, ते तीजी सब तो वड्डी गल ये है जिहड़े आ दो सिख दिल्लियों चल के आए ने, इन्हां ने सानू सुनेहा देंदिया ये बचन आखे ने। गुरु तेग बहादुर पातशाह आखदे ने साडे पुत्र नू आखो भी आनंदपुर साहब जाके अपना वासा करे, हुण जो मर्जी हो जावे असी तो अपने पिता का आया होया सुनेहा मन्नांगे। जो उन्होंने बचन आख्या भी आनंदपुर साहब चलो, तो असी अपने पिता के बचना तो परे नहीं हो सकते, असी उन्हां बचना नूं मन्नदिया होया आनंदपुर साहब ही जाना है। साडे मामा जी सारा समान लैके आ गए हैं, हुण सानू इत्थे बहना चंगा नहीं लगता। माता जी हुण सानू वार वार ना आखियो भी इत्थे रहिए, साडा इत्थे रहना सानू चंगा नहीं लगता है। इस तरह सलाह करके ना महाराज ने अज फैसला ही सुना दिता, कहन लगे साडा हुक्म है, साडा हुक्म मन्निया जावे। हुक्म की है फरमाउंदे हन, कहन लगे बस अज दी रात इत्थे, अज दा दिन इत्थे आ, कल नू अमृत वेला हुंदिया ही इस लखनौर नू छड के आनंदपुर साहब दा रस्ता लै लवो, ये साडा हुक्म है, ये वचन मन्निया जावे। अज दी रात असी इत्थे रहांगे, इस तों बाद विच नहीं रहांगे, साडा हुक्म है छेती दे नाल कल नू अमृत वेले आनंदपुर साहब नू चाले पाए जान। इस तरह सारिया सेवकां नू जिन्ने गुरु घर दे सिख सन ना प्रबंधक जिम्मेवार सारिया नू महाराज ने आख्या, कहन लगे कल नू असी ना नहीं सुननी किसे कोलो, सारे जाने चलन की तैयारी करो। तो सारिया विच इह गल प्रगट हो गई, सारिया नू पता लग गया, लग गया भी अज की रात ही महाराज इत्थे रहणगे, ते कल नू इन्हां ने इत्थों चल पैना है। तो जिन्हों जिन्हों जो जो चाहीदा सी ना, जिहड़े घोड़ियां दी राखी वाले उन्होंने घोड़ियां वास्ते दाणा पट्ठा लै लिया, जिहड़े बलदां गड्डियां नू चलाउण वाले उन्होंने अपना समान लै लिया, जिन्हां ने रस्ते विच प्रशादा पानी बनाउणा उन्होंने अपने भांडे टींडे सांभ लै, रस्तां बस्तां लद लईआं, जो जो चाहीदा सी राह विच वरतण वास्ते सारियां तैयारियां सिखां ने रातों रात कीतियां हन। ते सतगुरां ने अपना हुक्म दे के तैयारी करवाई भी सवेरे आनंदपुर साहब नूं चलना ही चलना है। ते कहन लगे सारे वाहन जिहड़े सन उन्हां नूं सजा दिता गया, गड्डे सजाए गए, रथ सजाए गए, पालकियां सजाईयां गईयां, जिवें नगर कीर्तन दे विच ये जिहड़े वहीकल ने सजाए जांदे ना फुल ला के सोहणे बना के, महाराज दा हुक्म होया, कहन लगे आनंदपुर साहब नूं चलना है,
गड्ढे शिंगार लो, पालकियां नू शिंगार के सोने फुल लाए जान, सोहनी तैयारी करके घोड़ियां दे उपर सोहनियां काठियां पा के सुंदर गलीचे विछा के इस तरह सजावट ते सह चलना करो। ते जेड़े राखी करन वाले उन्होंने घोड़ियां नू चंगी तरह रात नू ही रिजा के उन्होंने मालशां कर दित्तियां, तैयारी कर दित्ती, इस तरह चलन का सारा समान इकट्ठा किया है। ये एक रात ही है, अज खीरली लखनौर दे विच तैयारी चलन दी सवेरे हो गई है, पर दोने मतावां माता गुजरी जी माता नानकी जी चलन वास्ते खुश नहीं, उन्हां दे मन दोनों दे दुखी हन। कहन लगे उस वेले कृपालू सतगुरां दे कोल धीरज वाले बचन इस तरह हुंदे हन, सतगुरु पातशाह कह रहे कहन लगे माता जी मामा जी साढ़े पिता गुरु तेग बहादुर पातशाह अत समर्थ जो चाहन वो कर सकते ऐसे बली हन, सतगुरु जो चाहन वो एक सकेंट विच ही कर सकते, टाइम नहीं लगेगा, ये नहीं भी अज सोचिया तो कल नू होवेगा, नहीं, गुरु तेग बहादुर पातशाह इन्ने समर्थ ने जे वो चाहन ते जो मुखों बचन निकलिया वो झट ही पूरा करन दी वो समर्था रखते हैं। ये औरंगजेब बादशाह की है, साडा ते परिवार डरी जांदा भी औरंगजेब बादशाह औरंगजेब बादशाह, ये औरंगजेब की है ते औरंगजेब दियां की ने फौजां साडे पिता दे बचन अगे, औरंगजेब नू समेत फौजां दे जो भी उहदे कोल साजो समान है, जो भी उहदे कोल अस्त्र शस्त्र ने, जो भी उहदे कोल बारूद गोला है, जिन्नी भी उहदे कोल ताकत है औरंगजेब दे कोल, जे गुरु तेग बहादुर पातशाह एक बचन कर देन, एक बचन दे नाल सब कुछ महाराज तहस नहस कर सकते, नाश कर सकते। सतगुरां दा बचन है कीड़ा थाप दे पातशाही लश्कर करे सुआह, गुरु पातशाह दे एडे समर्थ ने जे कीड़े नू भी इशारा कर देन तो वह भी बादशाहां दीआं फौजां साड़ के नाश कर देवे, ते गुरु तेग बहादुर पातशाह ते खुद परमेशर ने उन्हां दे एक बचन दे नाल ही सब कुछ हो सकता है। सतगुरां दी गल कही नहीं जा सकती, महाराज दे इशारे दे नाल ते कीड़ियां विच ताकत आ जांदियां, कमजोरां विच भी ताकत आ जांदियां, महाराज चाहुण ते उस वेले हिरणां नू शेरां दे नाल लड़ाउण दी समर्था रखदे पातशाह जी, पर आप वो जो चाहुण कर सकते हन, जो सतगुरां दे दासां दे दास हन। सतगुरां दी गल ते दूर दी है, महाराज दे घर जिहड़े दास ने ना सेवक, उन्हां सेवकां दे जिहड़े अगे सेवक ने जे वह भी चाहुण भी असी पूरे राज भाग नू खत्म करना है, तो खत्म करन दी समर्था रखते ने गुरु के सिख गुरु के दास, गुरु ते बड़ी वड्डी गल है, जिवें महान गुरसिख भाई मती दास ने आख्या सी साहिब गुरु तेग बहादुर महाराज जिया नू कहन लगे पातशाह हुक्म होवे ते मैं औरंगजेब नू समेत फौजां दे चुक के रावी दरिया दे वाहिगुरु जी जमुना दरिया दे विच सुट देवां, इहदा राज भाग खत्म हो जावे, तुहाडा हुक्म होवे इस धरती ते जिन्ने मुगल रहिंदे ने मैं सारिआं नू नाश कर देवां, जे तुहाडा हुक्म होवे ते पूरी दिल्ली शहर नू ही गर्क कर दईए धरती विच ही पहुँचा दईए। गुरु तेग बहादुर पातशाह सुन के कहन लगे मती दास पूरे दिल्ली दे लोकां दा की कसूर है, पूरे मुगलां दा की दोष है, एक बंदे दी गलती करके पूरी दुनिया नू पूरी कौम नू पूरे शहर नू सज़ा देनी ये गल ठीक नहीं है, जो कुछ हुंदा पिया उहदे भाणे विच है। ये बचन भाई मती दास ने आखे, इत्थे गोबिंद राय साहब जी बचन कर रहे ने कहन लगे माता जी तुसीं आखदे हो भी औरंगजेब विच बड़ी ताकत है, असीं ये गल कहिंदे आ साढ़े पिता की ताकत का तो वर्णन किया नहीं जा सकता, पर साढ़े पिता के जिहड़े दास ने ना भाई मती दास वर्गे उन्हां विच भी इन्नी ताकत है, जे वह चाहुण तो औरंगजेब नूं फौज दे समेत नष्ट कर सकते हन। ते कहन लगे भी एक ही दास एक ही बचन करके ये सब कुछ कर सकता है। हुण इत्थे उदाहरण आ गई है, कहन लगे भाई मती दास ने ये बचन किए सन, वो जिहड़े दो सिख दिल्लियों वापस आए ना उन्होंने बचन दस्या सी भी भाई मती दास नू आरे नाल तां चीरिया गया, उसने आख्या सी महाराज हुक्म होवे ते मैं इन्हां नू करके विखावां,
ਤੇ ਸਤਿਗੁਰਾਂ ਨੇ ਨਾ ਕਰ ਦਿੱਤੀ। ਇਹੋ ਗੱਲ ਕਾਜੀ ਨੇ ਜਾ ਕੇ ਔਰੰਗਜ਼ੇਬ ਨੂੰ ਆਖੀ। ਮਹਾਰਾਜ ਤੇ ਕਰਾਮਾਤ ਨਹੀਂ ਵਿਖਾਉਣੀ ਚਾਹੁੰਦੇ ਪਰ ਮਹਾਰਾਜ ਦਾ ਸਿੱਖ ਵਿਖਾਉਣੀ ਚਾਹੁੰਦਾ ਹੈ। ਤੇ ਫਿਰ ਆਖਿਆ ਮਤੀਦਾਸ ਜਾਂ ਤੇ ਕਰਾਮਾਤ ਦਿਖਾਓ ਜਾਂ ਫਿਰ ਤੁਹਾਨੂੰ ਬੜੇ ਭਾਰੀ ਤਸੀਹੇ ਦੇ ਕੇ ਸ਼ਹੀਦ ਕਰਾਂਗੇ। ਸਤਿਗੁਰਾਂ ਦਾ ਹੁਕਮ ਹੋਣ ਕਰਕੇ ਭਾਈ ਮਤੀਦਾਸ ਦੀਆਂ ਨੇ ਫਿਰ ਕਰਾਮਾਤ ਤੇ ਨਹੀਂ ਦਿਖਾਈ। ਭਾਣੇ ਨੂੰ ਮੰਨਦਿਆਂ ਹੋਇਆਂ ਆਰੇ ਦੇ ਨਾਲ ਗੁਰੂ ਕੇ ਸਿੱਖ ਨੂੰ ਚੀਰਿਆ ਗਿਆ। ਉਹ ਬਚਨ ਆਪਾਂ ਇਤਿਹਾਸ ਦੇ ਸਰਵਣ ਕੀਤੇ ਹਨ ਤੇ ਤੁਸੀਂ ਉਹ ਬਚਨ ਸੁਣਿਆ ਕਿ ਨਹੀਂ ਸੁਣਿਆ? ਮਾਤਾ ਜੀ ਆਪਣਾ ਮਨ ਢਿੱਲਾ ਕਰਕੇ ਬੈਠ ਗਏ ਨਾ ਮਾਤਾ ਨਾਨਕੀ ਜੀ ਵੀ ਆਪਾਂ ਅਨੰਦਪੁਰ ਸਾਹਿਬ ਚੱਲੇ ਹਾਂ, ਪਤਾ ਨਹੀਂ ਕੀ ਹੋਵੇਗਾ। ਅਤੇ ਸਤਿਗੁਰਾਂ ਨੇ ਯਾਦ ਕਰਵਾਇਆ, ਕਹਿਣ ਲੱਗੇ ਮਾਤਾ ਜੀ ਛੱਡੋ, ਮੇਰੀ ਗੱਲ 'ਤੇ ਤਾਂ ਹੋ ਸਕਦਾ ਵੀ ਤੁਸੀਂ ਆਖੋ ਵੀ ਇਹ ਤਾਂ ਬੱਚਾ, ਇਹਨੂੰ ਤਾਂ ਪਤਾ ਨਹੀਂ ਦੁਨੀਆਦਾਰੀ ਦਾ। ਅਤੇ ਕੀ ਸਿੱਖਾਂ ਕੋਲੋਂ ਤੁਸੀਂ ਇਹ ਗੱਲ ਸੁਣੀ ਨਹੀਂ? ਜਿਹੜੇ ਦਿੱਲੀਓਂ ਆਏ ਸਨ ਉਹਨਾਂ ਨੇ ਇਹ ਵੀ ਤਾਂ ਆ ਕੇ ਦੱਸਿਆ ਨਾ ਵੀ ਮਤੀਦਾਸ ਨੇ ਆਖਿਆ ਸੀ ਮਹਾਰਾਜ ਮੈਂ ਤਾਂ ਸਾਰਿਆਂ ਨੂੰ ਖਤਮ ਕਰਦਿਆਂ। ਜੇ ਤੁਸੀਂ ਇਹ ਗੱਲ ਸੁਣੀ ਹੈ ਫਿਰ ਤੁਹਾਨੂੰ ਇਹ ਯਕੀਨ ਹੋਣਾ ਚਾਹੀਦਾ ਵੀ ਗੁਰੂ ਦੇ ਵਿੱਚ ਤਾਂ ਤਾਕਤ ਹੈ ਅਤੇ ਗੁਰੂ ਦੇ ਸਿੱਖਾਂ ਦੇ ਵਿੱਚ ਵੀ ਬੇਅੰਤ ਤਾਕਤ ਹੈ। ਇਹ ਬਚਨ ਤੁਹਾਨੂੰ ਯਾਦ ਹੋਣੇ ਚਾਹੀਦੇ ਹਨ। ਜੋ ਸਿੱਖ ਦਿੱਲੀਓਂ ਜੇਲ੍ਹ ਵਿੱਚੋਂ ਛੁੱਟ ਕੇ ਆਏ ਹਨ ਉਹ ਆਪਣੇ ਕੋਲ ਉਹਨਾਂ ਨੇ ਸਾਰੇ ਬਚਨ ਕਹਿ ਕੇ ਸੁਣਾਏ ਹਨ। ਸਤਿਗੁਰਾਂ ਨੇ ਰੋਕ ਦਿੱਤਾ ਭਾਈ ਮਤੀਦਾਸ ਜੀਆਂ ਨੂੰ ਰੋਕ ਦਿੱਤਾ। ਭਾਈ ਸੰਤੋਖ ਸਿੰਘ ਨੇ ਲਿਖਿਆ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਦਿੱਲੀ ਵਿੱਚ ਭੂਤ ਦੀ ਹਵੇਲੀ ਵਿੱਚ ਪ੍ਰੇਤ ਦੀ ਹਵੇਲੀ ਵਿੱਚ ਕੈਦ ਕੀਤਾ ਨਾ ਅਤੇ ਉਸ ਵੇਲੇ ਮਹਾਰਾਜ ਜੀਆਂ ਨੂੰ ਗੰਨੇ ਚੂਪਣ ਵਾਸਤੇ ਉਸ ਪ੍ਰੇਤ ਨੇ ਲਿਆ ਕੇ ਭੇਟ ਕੀਤੇ। ਸਤਿਗੁਰਾਂ ਨੇ ਉਹ ਗੰਨੇ ਜਦੋਂ ਚੂਪੇ ਅਤੇ ਛਿਲਕੇ ਮਹਾਰਾਜ ਕੋਈ ਤਾਂ ਹਵੇਲੀ ਦੇ ਵਿੱਚ ਅਤੇ ਕੁਝ ਹਵੇਲੀਓਂ ਮਹਾਰਾਜ ਨੇ ਚਲਾ ਕੇ ਬਾਹਰ ਸੁੱਟੇ। ਜਿਹੜੇ ਬਾਹਰ ਡਿੱਗਦੇ ਪਏ ਉਹ ਮਤੀਦਾਸ ਨੇ ਚੁੱਕੇ ਅਤੇ ਮੂੰਹ ਵਿੱਚ ਪਾ ਲਏ। ਇੰਨੀ ਕਰਾਮਾਤ ਇੰਨੀ ਤਾਕਤ ਆ ਗਈ ਮਹਾਰਾਜ ਨੂੰ ਆਖਿਆ ਮਹਾਰਾਜ ਆਪਾਂ ਇਹਨਾਂ ਦੀ ਜੇਲ੍ਹ ਵਿੱਚ ਨਹੀਂ ਰਹਿਣਾ, ਤੁਹਾਡਾ ਹੁਕਮ ਹੋਵੇ ਤਾਂ ਮੈਂ ਜੇਲ੍ਹ ਦੇ ਸਮੇਤ ਸਾਰਿਆਂ ਨੂੰ ਖਤਮ ਕਰਦੇ ਹਾਂ। ਅਤੇ ਸਤਿਗੁਰਾਂ ਨੇ ਬਚਨ ਸੁਣ ਕੇ ਭਾਈ ਮਤੀਦਾਸ ਨੂੰ ਆਪਣੇ ਕੋਲ ਬੁਲਾਇਆ। ਜਦੋਂ ਕੋਲ ਆਇਆ ਤਾਂ ਮਹਾਰਾਜ ਜੀਆਂ ਨੇ ਭਾਈ ਮਤੀਦਾਸ ਦਾ ਹੱਥ ਫੜ ਲਿਆ। ਹੱਥ ਫੜ ਕੇ ਮਹਾਰਾਜ ਜੀਆਂ ਨੇ ਜਿਹੜੀਆਂ ਤਾਕਤਾਂ ਬਖਸ਼ਿਸ਼ਾਂ ਸਨ ਮਤੀਦਾਸ ਕੋਲੋਂ ਵਾਪਸ ਲੈ ਲਈਆਂ। ਅਤੇ ਸਤਿਗੁਰੂ ਕਹਿਣ ਲੱਗੇ ਮਤੀਦਾਸ ਹੁਣ ਦੱਸ ਇਹ ਤਾਕਤ ਆਈ ਕਿੱਥੋਂ ਹੈ? ਕਹਿਣ ਲੱਗਾ ਮਹਾਰਾਜ ਤੁਹਾਡਾ ਪ੍ਰਸ਼ਾਦ ਛਕਿਆ, ਤੁਹਾਡੇ ਪ੍ਰਸ਼ਾਦ ਛਕਣ ਕਰਕੇ ਮੇਰੇ ਵਿੱਚ ਇਹ ਤਾਕਤ ਆਈ ਹੈ। ਪਾਤਸ਼ਾਹ ਕਹਿਣ ਲੱਗੇ ਜਿਨ੍ਹਾਂ ਦਾ ਤੂੰ ਪ੍ਰਸ਼ਾਦ ਛਕਿਆ, ਜੇ ਪ੍ਰਸ਼ਾਦ ਛਕ ਕੇ ਤੇਰੇ ਵਿੱਚ ਇੰਨੀ ਤਾਕਤ ਆ ਗਈ ਹੈ ਅਤੇ ਜਿਨ੍ਹਾਂ ਦਾ ਤੂੰ ਪ੍ਰਸ਼ਾਦ ਛਕਿਆ ਉਹਨਾਂ ਵਿੱਚ ਕਿੰਨੀ ਤਾਕਤ ਹੋਵੇਗੀ? ਇਸ ਤਰ੍ਹਾਂ ਕਹਿ ਕੇ ਮਹਾਰਾਜ ਨੇ ਉਹ ਸਾਰੀ ਸ਼ਕਤੀ ਜਿਹੜੀ ਹੈ ਉਹ ਮਤੀਦਾਸ ਦੀ ਆਪਣੇ ਕੋਲ ਵਾਪਸ ਮਹਾਰਾਜ ਜੀਆਂ ਨੇ ਲੈ ਲਈ। ਇਹ ਉਹ ਬਚਨ ਇੱਥੇ ਆਉਂਦੇ ਪਏ ਵੀ ਸਤਿਗੁਰਾਂ ਨੇ ਰੋਕਿਆ ਸੀ ਮਤੀਦਾਸ ਨੂੰ ਵੀ ਐਸਾ ਕਰਮ ਨਹੀਂ ਕਰਨਾ ਹੈ। ਅਤੇ ਸਤਿਗੁਰੂ ਪਾਤਸ਼ਾਹ ਦੀਆਂ ਨੇ ਤਾਂ ਉਹ ਕੀਤਾ ਵੀ ਕਿਤੇ ਮਤੀਦਾਸ ਇਹੋ ਜਿਹੀ ਕਰਾਮਾਤ ਦੇ ਨਾਲ ਕਿਸੇ ਨੂੰ ਮਾਰੇ ਨਾ। ਇਸ ਗੱਲ ਦਾ ਬਦਲਾ ਲੈਣ ਵਾਸਤੇ ਵੀ ਮਤੀਦਾਸ ਕਰਾਮਾਤ ਕਿਉਂ ਨਹੀਂ ਵਿਖਾਉਂਦਾ, ਤਾਂ ਉਹਨਾਂ ਮੁਗਲਾਂ ਨੇ ਭਾਈ ਮਤੀਦਾਸ ਨੂੰ ਆਰੇ ਦੇ ਨਾਲ ਚੀਰਿਆ ਹੈ। ਅਤੇ ਭਾਈ ਮਤੀਦਾਸ ਨੇ ਵੀ ਵੇਖਿਆ ਵੀ ਸਰੀਰ ਦਾ ਅੰਤ ਹੋਣਾ, ਚਲੋ ਕੋਈ ਗੱਲ ਨਹੀਂ। ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਗ੍ਰਿਫਤਾਰੀ ਕਿਉਂ ਹੋਈ ਹੈ ਦਿੱਲੀ ਵਿੱਚ? ਕਿਉਂਕਿ ਮਹਾਰਾਜ ਨੂੰ ਪਤਾ ਵੀ ਹੁਣ ਸਾਡੇ ਸਰੀਰ ਛੱਡਣ ਦਾ ਸਮਾਂ ਆ ਗਿਆ। ਸਰੀਰ ਤਾਂ ਛੱਡਣਾ ਹੀ ਹੈ, ਭਾਵੇਂ ਅਨੰਦਪੁਰ ਸਾਹਿਬ ਛੱਡ ਦੇਈਏ, ਪੰਜਾਬ ਦੇ ਵਿੱਚ ਛੱਡ ਦੇਈਏ, ਪੰਜਾਬ ਤੋਂ ਬਾਹਰ ਛੱਡ ਦੇਈਏ, ਸਰੀਰ ਛੱਡਣ ਦਾ ਸਮਾਂ ਆ ਗਿਆ। ਅਤੇ ਕਿਉਂ ਨਾ ਹੋਵੇ ਸਰੀਰ ਨੂੰ ਦਿੱਲੀ ਛੱਡਿਆ ਜਾਵੇ, ਨਾਲੇ ਤਾਂ ਧਰਮ ਦੀ ਰੱਖਿਆ ਹੋਵੇਗੀ, ਨਾਲੇ ਸਰੀਰ ਲੇਖੇ ਲੱਗ ਜਾਵੇਗਾ। ਇਹ ਜਾਣ ਕੇ ਮਹਾਰਾਜ ਆਪ ਉੱਥੇ ਦਿੱਲੀ ਗਏ ਹਨ। ਅਤੇ ਇਹ ਤਾਂ ਕੇਵਲ ਮਹਾਰਾਜ ਨੇ ਇੱਕ ਦੋਸ਼ ਹੀ ਲਾਉਣਾ, ਇੱਕ ਕਲੰਕ ਹੀ ਲੱਗਣਾ ਔਰੰਗਜ਼ੇਬ ਦੇ ਮੱਥੇ, ਹੋਰ ਇਹ ਗੱਲ ਕੋਈ ਨਹੀਂ ਹੈ। ਸਾਹਿਬ ਗੋਬਿੰਦ ਰਾਏ ਜੀਆਂ ਦੇ ਬਚਨ ਨੇ, ਕਹਿਣ ਲੱਗੇ ਸਰੀਰ ਤਾਂ ਮਹਾਰਾਜ ਨੇ ਛੱਡਣਾ ਹੀ ਸੀ, ਪਰ ਇਹ ਤਾਂ ਕੇਵਲ ਕਲੰਕ ਲਾਉਣ ਵਾਸਤੇ ਗਿਆ ਵੀ ਔਰੰਗਜ਼ੇਬ ਕਿਸੇ ਦੀ ਗੱਲ ਨਹੀਂ ਮੰਨਦਾ। ਔਰ ਵੱਡਿਆਂ ਗੁਰਾਂ ਨੇ ਉਸ ਨੂੰ ਰਾਜ ਭਾਗ ਦਿੱਤਾ, ਉਹ ਰਾਜ ਭਾਗ ਇਹਦੇ ਕੋਲੋਂ ਵਾਪਸ ਲੈਣ ਵਾਸਤੇ, ਇਹਦੀਆਂ ਪੁਸ਼ਤਾਂ ਪੀੜ੍ਹੀਆਂ ਵਿੱਚੋਂ ਰਾਜ ਖੋਹਣ ਵਾਸਤੇ ਮਹਾਰਾਜ ਆਪਣੇ ਸਰੀਰ ਦਾ ਬਲੀਦਾਨ ਦੇਣ ਵਾਸਤੇ ਗਏ ਹਨ। ਅਤੇ ਸਤਿਗੁਰਾਂ ਦੀ ਮਹਿਮਾ ਮਾਤਾ ਜੀ ਤੁਸੀਂ ਸਾਰੇ ਜਾਣਦੇ ਹੋ। ਅਤੇ ਕਿਉਂ ਤੁਸੀਂ ਚਿੰਤਾ ਕਰਦੇ ਪਏ? ਹੁਣ ਗੋਬਿੰਦ ਰਾਏ ਜੀ ਫਿਰ ਸਮਝਾਉਂਦੇ ਪਏ ਆਪਣੀ ਦਾਦੀ ਮਾਂ ਨੂੰ ਬੜੇ ਪਿਆਰੇ ਬਚਨਾਂ ਦੇ ਨਾਲ। ਕਹਿਣ ਲੱਗੇ ਦਾਦੀ ਮਾਂ ਜੀ ਕਿਉਂ ਤੁਸੀਂ ਮਨ ਵਿੱਚ ਚਿੰਤਾ ਕਰਦੇ ਹੋ?
ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਜਦੋਂ ਦਿਨ ਚੜ੍ਹੇਗਾ ਨਾ ਤੇ ਇੱਕ ਸਿੱਖ ਨੂੰ ਦਿੱਲੀ ਭੇਜ ਦਿਓ। ਮਹਾਰਾਜ ਕਹਿੰਦੇ ਵੀ ਜੇ ਤੁਹਾਨੂੰ ਫਿਰ ਵੀ ਲੱਗਦਾ ਨਾ ਵੀ ਇਹ ਕਿਉਂ ਹੋਣ ਲੱਗਾ ਤੇ ਚਲੋ ਅਸੀਂ ਤੁਹਾਨੂੰ ਇਹ ਸਲਾਹ ਦਿੰਦੇ ਹਾਂ ਕੱਲ੍ਹ ਨੂੰ ਆਪਾਂ ਚੱਲੀਏ ਆਨੰਦਪੁਰ ਸਾਹਿਬ ਨੂੰ, ਪਰ ਇਹ ਕਿ ਇੱਥੋਂ ਸਿੱਖ ਦਿੱਲੀ ਨੂੰ ਭੇਜ ਦਿਓ ਜਿੱਥੇ ਮਹਾਰਾਜ ਬੈਠੇ ਹਨ। ਆਪਾਂ ਆਨੰਦਪੁਰ ਸਾਹਿਬ ਚੱਲੀਏ ਤੇ ਇੱਕ ਸਿੱਖ ਨੂੰ ਸੁਨੇਹਾ ਦੇ ਕੇ ਦਿੱਲੀ ਭੇਜਣਾ ਕਰੀਏ। ਇਸ ਤਰ੍ਹਾਂ ਆਪਣੇ ਪਿਤਾ ਦੇ ਸਾਰੇ ਸੰਦੇਸ਼ ਸੁਣ ਕੇ ਤੇ ਫਿਰ ਸਤਿਗੁਰੂ ਜਿਵੇਂ ਕਹਿਣਗੇ ਨਾ, ਜਿਵੇਂ ਪਿਤਾ ਜੀ ਕਹਿਣਗੇ ਤਿਵੇਂ ਆਣ ਸੁਣਾਵੇਗਾ ਸਿੱਖ। ਸਤਿਗੁਰਾਂ ਨੇ ਸਲਾਹ ਇਹ ਦਿੱਤੀ ਆਪਾਂ ਆਨੰਦਪੁਰ ਸਾਹਿਬ ਚੱਲੀਏ, ਇੱਕ ਸਿੱਖ ਨੂੰ ਦਿੱਲੀ ਭੇਜੀਏ, ਉਹ ਦਿੱਲੀ ਜਾ ਕੇ ਦੱਸੇ ਮਹਾਰਾਜ ਜੀਆਂ ਨੂੰ, ਫਿਰ ਅੱਗੋਂ ਜਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣਗੇ ਨਾ, ਫਿਰ ਉਹ ਸਿੱਖ ਆਪਾਂ ਨੂੰ ਵਾਪਸ ਆ ਕੇ ਦੱਸੇਗਾ। ਜਿਵੇਂ ਸਿੱਖ ਆ ਕੇ ਦੱਸੇਗਾ ਅਸੀਂ ਫਿਰ ਉਵੇਂ ਹੀ ਕਰਾਂਗੇ। ਜੇ ਤੁਹਾਨੂੰ ਲੱਗਦਾ ਨਾ ਵੀ ਅਸੀਂ ਆਪਣੇ ਮਨ ਦੀ ਮਰਜ਼ੀ ਕਰਦੇ, ਅਸੀਂ ਮਨ ਦੀ ਮਰਜ਼ੀ ਨਹੀਂ ਕਰਦੇ। ਜਿਵੇਂ ਪਿਤਾ ਜੀ ਦਾ ਸੰਦੇਸ਼ ਆਵੇਗਾ, ਖਬਰ ਆਵੇਗੀ ਦਿੱਲੀ ਤੋਂ, ਸਿੱਖ ਖਬਰ ਲੈ ਕੇ ਆਵੇਗਾ, ਫਿਰ ਆਪਾਂ ਉਸੇ ਤਰ੍ਹਾਂ ਕਰਾਂਗੇ। ਅਤੇ ਸਾਰੇ ਇਸ ਬਚਨ ਨੂੰ ਮੰਨਣਗੇ ਜੋ ਸਤਿਗੁਰੂ ਜੀ ਆਪਣੇ ਮਨ ਵਿੱਚ ਸੋਚ ਕੇ ਬੈਠੇ ਨੇ। ਦਿੱਲੀ ਜੋ ਉਹ ਕਹਿਣਗੇ ਫਿਰ ਉਹੀ ਆਪਾਂ ਕਰਾਂਗੇ, ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਸਾਰੀਆਂ ਸ਼ਕਤੀਆਂ ਦੇ ਮਾਲਕ ਹਨ। ਦਾਦੀ ਮਾਂ ਮਾਤਾ ਨਾਨਕੀ ਜੀ ਨੇ ਜਦੋਂ ਇਹ ਬਚਨ ਸੁਣਿਆ ਨਾ ਵੀ ਇੱਕ ਸਿੱਖ ਦਿੱਲੀ ਭੇਜੀਏ, ਤੇ ਇਹ ਸੁਣ ਕੇ ਫਿਰ ਮਾਤਾ ਜੀ ਕਹਿਣ ਲੱਗੇ ਆ ਤੇ ਗੱਲ ਫਿਰ ਬੜੀ ਚੰਗੀ ਹੈ, ਛੇਤੀ ਇੱਕ ਸਿੱਖ ਨੂੰ ਸਵੇਰੇ ਦਿੱਲੀ ਭੇਜਣਾ ਕਰੋ, ਉਹ ਸਿੱਖ ਛੇਤੀ ਨਾਲ ਖਬਰ ਲੈ ਕੇ ਆਵੇ ਦਿੱਲੀ, ਜਾ ਕੇ ਮਹਾਰਾਜ ਨੂੰ ਪੁੱਛ ਕੇ ਆਵੇ ਵੀ ਅੱਗੇ ਕੀ ਕਰਨਾ ਹੈ ਤੇ ਸਤਿਗੁਰਾਂ ਦੇ ਮਨ ਨੂੰ ਕੀ ਭਾਉਂਦਾ ਹੈ, ਮਹਾਰਾਜ ਕੀ ਕਰਨਾ ਚਾਹੁੰਦੇ, ਇਹ ਆਪਾਂ ਸਤਿਗੁਰਾਂ ਦੇ ਕੋਲੋਂ ਪੁੱਛ ਲਈਏ ਸਿੱਖ ਭੇਜ ਕੇ। ਹੁਣ ਕਿਹੜਾ ਸਿੱਖ ਦਿੱਲੀ ਜਾਂਦਾ, ਮਹਾਰਾਜ ਨੂੰ ਜਾ ਕੇ ਉਹ ਕਿਵੇਂ ਮਿਲਦਾ, ਔਰੰਗਜ਼ੇਬ ਦੇ ਸਿਪਾਹੀ ਮਿਲਣ ਦੇਣਗੇ ਕਿ ਨਹੀਂ, ਜਾਂ ਮਹਾਰਾਜ ਕੀ ਵਿਧੀ ਬਣਾਉਣਗੇ, ਸਿੱਖ ਕਿਵੇਂ ਮਿਲੇਗਾ, ਕਿਹੜੇ ਕਿਹੜੇ ਆਉਣ ਵਾਲੇ ਸਮੇਂ ਦੇ ਬਚਨ ਮਹਾਰਾਜ ਕਰਨਗੇ, ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਂਗੇ। ਸਮੇਂ ਦੀ ਸਮਾਪਤੀ, ਭੁੱਲਾਂ ਦੀ ਮੁਆਫ਼ੀ, ਲੇਖਾ ਕਤਹਿ ਨਾ ਛੁਟੀਐ, ਬਖਸ਼ਣਹਾਰ ਬਖਸ਼ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।